सत श्री अकाल दोस्तों, की हाल चाल है जी। स्वागत है मेरे यूट्यूब चैनल ट्रैवल्स विद गुरु दे विच। तुसी यह चौंक देख के अंदाजा तो लगा ही लिया होगा कि मैं इस वेले कित्थे खड़ा। चलो जिन्हां नूं पता लग्या बहुत वधिया गल है, जिन्हां नूं नहीं पता लगा उन्हां दी जानकारी लई मैं दस दिना इस वेले मैं मंसूरी चौंक दे विच खड़ा होया। सब तो पहला ना तुसी जाम देखो, रश देखो कितना ज़्यादा मंसूरी दे विच रश होया पिया, तो कितना हसीन वैदर भी है, तो सारा का सारा देख सकते हो। आ जिहड़ा सामना रोड देख रहे हो कि यह जा रहा माल रोड नूं तुहाडा मंसूरी चौंक दी, तुसी एक निशानी खास रखना कि सामने गुरद्वारा देख रहा होगा तुहानूं गुरद्वारा है, तो यह जिधर नूं गड्डी जा रही है इधरली साइड तुहाडा कैंपटी फॉल कंपनी गार्डन लेक मिस्ट अते पार्किंग अवेलेबल हुंदी है तुहाडी यह रोड दे विच। तो अज मैं तुहानूं पार्किंग दसदा कि गड्डी दी पार्किंग कित्थे, तुसीं जदों भी आओ कार लैके एक्टिवा लैके जिद्दां भी आओ कित्थे पार्किंग करोगे, सारी दी सारी किन्ने पैसे लगनगे, इहदी सारी बारी डिटेल तुहानूं दित्ती जाएगी। चलो वीडियो नूं शुरू करदे आं। सीधा ही तुरदे आए हो तुसीं, जदों तुसीं सीधा सीधा तुरदे जाओगे तुहानूं अपने आप ही इत्थे दिख जाएगी, तो बिल्कुल तुसीं ऐं तुरदे जाओ तो इधरले पासे तुसीं व्यू देख सकते हो। तकरीबन मंसूरी चौंक चो 5 मिनट का रस्ता हैगा, तो 5 मिनट के रस्ते बाद पार्किंग मिल जाएगी। अगे तुम दसदा पार्किंग कितने आ, वह भी डिटेल दसूँगा तुम दोस्तों। ए रहा ठीक है, तो इधरों आए तुम तो इधरों तुम जाना, तो यह रही थी पार्किंग लिखा भी हो ठीक है, ये कैंपटी पार्किंग कार वाश। तुम ए रोड सीधा चढ़ जाना, तो यह रोड देख सकते हो गड्डिया सारिया आदि ठीक है। आ गड्डिया जिदा ही चढ़ोगे अगे पार्किंग आ जाएगी, थोड़ी जी ना चढ़ाई आ, तो सह भी चढ़ जाएगा तुहानू चढ़ते चढ़ते, आ देख सकते हो सारी आ रही कार पार्किंग। इत्थे तुसी अपनी पार्किंग वगैरह कर सकते हो, तो इत्थे मैं अपनी एक्टिवा भी जिहड़ी रेंट ते दित्ती आ उत्थे लगाई हुई है, हुण इहदे बारे तुहानू दसदा। आ देख सकते आ मेरी एक्टिवा जिहड़ी मैं रेंट ते लिती हुई आ, तो एक्टिवा देख लो नी जी मैं रेंट पर लीती है, तो इस तो बाद असं जावे लेक तो जावे, तो तुम ये बारे दसागे कि किन्नी दूर पैंदी है किन्नी दूर नहीं पैंदी। तकरीबन 12 से 13 किलोमीटर दूर आ, तो असी मैं ना प्रैफर ज्यादा गड्डी की जगह एक्टिवा करता, देख सकते हो मेरी एक्टिवा। तो चलो तुम दिखाने कि रस्ता किदा पहुँच सकते हो, की फीस आदि सारी डिटेल दसागे ठीक है। वीडियो एंड तक जरूर देखियो तुम। चलो मिलते हैं, तो सफर शुरू करते हैं दोस्तों। असी अपनी एक्टिवा लैके कैंपटी फॉल और लेक मिस्ट वाल चल पे हुए हैं। दूजी गल दसदा यह जिहड़ा रोड है कंपनी गार्डन बिल्कुल नहीं जाता, कंपनी गार्डन जिहड़ा रोड वो दूसरे पास्यों दी जाता है। चौंक तो कैंपटी फॉल की दूरी तकरीबन 15 किलोमीटर की है, जिहड़ा सफ़र तुसी तकरीबन घंटे तक कवरअप करोगे। अगर तुसी साइड व्यू जां आले दुआले का व्यू लेंदे चलोगे तो हो सकता है तुहानूं तकरीबन 1.5 से 2 घंटे भी लग जाए, क्योंकि ड्राइव करते समय आले दुआले का व्यू बहुत ही शानदार है, जिहड़े कि असी रुक रुक के अते पूरे व्यू देख के जा रहे सी कि कितना ही खूबसूरत नज़ारा, सोहने सोहने पहाड़ो बदल देखो कितना कि अलग ही बहुत है, तो बहुत बुरा हाल आ। चलो तुरने हैं तो मैं इनका दिखने इनका है मेरे सिर पर कि नहीं, तो बाकी तुरने देखो मेरे पिछे किन्ने खूबसूरत पहाड़ है, तो किन्ना सोहना नज़ारा है वो देखो, सारे का सारा देख सकते हो तुम क्या खूबसूरत नज़ारा है। तो देखांगे लेक मिस्टर अगर कैंपटी फॉल में टाइम लगा तो कैंपटी फॉल भी जावांगे असी, तो सारा घूम फिर के आवेंगे, टेंशन ना लेना तुसी। 15 तकरीबन अद्धा घंटा हो गया ड्राइव करते, हाले तक असी लेक मिस्टर नहीं पहुँचे, तकरीबन पहुँचने वाले 1 किलो 2 किलोमीटर रह चुके हैं ना, बाकी तुसी व्यू देख सकते हो कितना शानदार है। तो मैं कहने का मतलब है कि जो तुम इतने गड्डी चलाओगे ना जो कार चलाओगे टू व्हीलर चलाओगे इन्ने वधिया व्यू है ना कि तुहाडा दिल करेगा बार बार रुक के देखने फोटो खिंचन, इतने तुम सारा देख सकते हो कितना शानदार व्यू है, और सामने पहाड़ देख सकते हो क्या ब्यूटीफुल नज़ारा है। तो उत्तों रब की मेहर है कि मौसम भी इन्ना वधिया शानदार मौसम है, शानदार मौसम है, ठंडा मौसम है, गर्मी तो निकल के असी इतने आए हैं, तो नज़ारे आ जी पूरे मैं कहना देखो मंसूरी के बाबा नज़ारे आ दोस्तों। फाइनली ना लेक मिस्ट एस देख सकते हो पहुँच चुके हुए हैं, तो यह मेरी लगी है एक्टिवा जिते मैं सारी मंसूरी घूमन आ, तो यदा भी तुम दसदा मैं सारी गल पहला ना तुसी व्यू देखो लेक मिस्ट का, तो यह रस्ता जाता इधर लेक मिस्ट नूं ठीक है, तो अंदर लेक मिस्ट अज बंद पे साड़ी किस्मत खराब है या की है पता नहीं, बट ना बंद पिया होया लेक मिस्ट, तो इस करके ना असू देख नहीं पावे अज, तो ना ही मैं उन दूरों दिखा दिना कि ओ ले लेक मिस्ट इतने ना झरना वगदा एक
ਤੇ ਅੱਜ ਇੱਥੇ ਕਹਿੰਦੇ ਕੰਮ ਕਰਨ ਵਾਲੇ ਜਿਹੜੇ ਕੰਮ ਕਰਦੇ ਬੰਦੇ ਹੈ ਨਹੀਂ ਜਾਂ ਟੂਰਿਸਟ ਘੱਟ ਆ ਅਤੇ ਤਾਂ ਕਰਕੇ ਕਿਉਂਕਿ ਕਈ ਲੋਕਾਂ ਨੂੰ ਨਾ ਲੇਕ ਮਿਸਟਰ ਦਾ ਨਹੀਂ ਪਤਾ, ਤੁਸੀਂ ਕਈ ਯੂਟਿਊਬਰ ਦੇਖੇ ਹੋਣਗੇ ਉਹ ਤੁਹਾਨੂੰ ਲੇਕ ਮਿਸਟਰ ਬਾਰੇ ਨਹੀਂ ਦੱਸਣਗੇ, ਮੋਟਾ ਮੋਟਾ ਕੈਂਪਟੀ ਫੋਲ ਹੋ ਗਿਆ ਜਾਂ ਮਾਲ ਰੋਡ ਹੋ ਗਿਆ ਜਾਂ ਮਨਸੂਰੀ ਲੇਕ ਹੋ ਗਈ, ਇਹਨਾਂ ਚੀਜ਼ਾਂ ਬਾਰੇ ਦੱਸਣਗੇ। ਅਤੇ ਮੈਂ ਇੱਕ ਵੱਖਰਾ ਹੀ ਦੇਖਣਾ ਸੀ ਲੇਕ ਮਿਸਟਰ, ਪਰ ਅਨਫੋਰਚੁਨੇਟਲੀ ਨਾ ਨਹੀਂ ਆਪਾਂ ਨੂੰ ਮਿਲੀ। ਅਤੇ ਬਾਕੀ ਹੁਣ ਬਸ ਵਿਊ ਵਿਊ ਦੇਖ ਲਏ ਇੱਥੋਂ ਦੇ, ਅਤੇ ਤੁਸੀਂ ਵੀ ਦੇਖੋ ਕਿੰਨਾ ਸੋਹਣਾ ਵਿਊ ਹੈ। ਅਤੇ ਆਹ ਦੇਖੋ ਸਾਰੇ ਦਾ ਸਾਰਾ ਵਿਊ, ਕਿਆ ਖੂਬਸੂਰਤ ਵਿਊ ਹੈ, ਮੈਂ ਤਾਂ ਕਹਿੰਦਾ ਨਜ਼ਾਰਾ ਆ ਜਾਂਦਾ ਯਾਰ। ਸਾਰਾ ਦਾ ਸਾਰਾ ਮਨਸੂਰੀ ਆ, ਕਿਆ ਖੂਬਸੂਰਤ ਹੈ। ਅਤੇ ਮੌਸਮ ਵੀ ਦੇਖੋ, ਬੱਦਲ ਪੂਰੇ ਹੋਏ ਪਏ ਆ, ਗਰਜ ਰਹੇ ਆ, ਪਤਾ ਨਹੀਂ ਕਦੋਂ ਮੀਂਹ ਆ ਜਾਵੇ ਕਦੋਂ ਨਾ ਆ ਜਾਵੇ। ਅਤੇ ਆਹ ਦੇਖ ਸਕਦੇ ਤੁਸੀਂ ਕਿੰਨਾ ਬੱਦਲ ਹੋਇਆ ਪਿਆ ਸਾਰੇ ਦਾ ਸਾਰਾ, ਅਤੇ ਨਜ਼ਾਰਾ ਪੂਰਾ ਬਾਬੇ ਉੱਥੇ। ਦੋਸਤੋ ਲੇਕ ਮਿਸਟ ਬੰਦ ਹੋਣ ਦੇ ਕਾਰਨ ਨਾ ਅਸੀਂ ਆਪਣਾ ਕੈਂਪਟੀ ਫੋਲ ਨੂੰ ਚੱਲ ਪਏ ਹੋਏ ਹਾਂ ਕਿ ਕੈਂਪਟੀ ਫੋਲ ਦੀ ਲੇਕ ਮਿਸਟ ਤੋਂ ਦੂਰੀ ਤਕਰੀਬਨ 3 ਤੋਂ 4 ਕਿਲੋਮੀਟਰ, ਜਿਹੜਾ ਕਿ ਤੁਸੀਂ ਤਕਰੀਬਨ 20-25 ਮਿੰਟ ਦੇ ਵਿੱਚ ਕਵਰ ਅਪ ਕਰ ਲਓਗੇ। ਬਾਕੀ ਤੁਸੀਂ ਰੋਡ ਦੇਖੋ, ਰੋਡ ਕਿੰਨਾ ਸ਼ਾਨਦਾਰ ਖੂਬਸੂਰਤ ਹੈ। ਰੋਡ ਦੀ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਕੁਝ ਮੇਰੇ ਵੀਰ ਹੁੰਦੇ ਨੇ ਡਰਾਈਵਰ ਕਿ ਜਿਹਨਾਂ ਨੂੰ ਪਤਾ ਨਹੀਂ ਹੁੰਦਾ ਅਸੀਂ ਗੱਡੀ ਚਲਾਉਣਾ ਕਿ ਨਹੀਂ, ਇਹ ਉਹਨਾਂ ਵਾਸਤੇ ਕਿ ਤੁਸੀਂ ਇੱਥੇ ਗੱਡੀ ਚਲਾ ਸਕਦੇ ਹੋ। ਇੱਥੇ ਕੀ ਕਹਿੰਦੇ ਕੈਂਪਟੀ ਫੋਲ ਅਸੀਂ ਪਹੁੰਚ ਚੁੱਕੇ ਹੋਏ ਹਾਂ, ਅਤੇ ਪਿੱਛੇ ਦੇਖ ਸਕਦੇ ਹੋ ਸਾਰੀ ਦੀ ਸਾਰੀ ਪਾਰਕਿੰਗ ਹੈ, ਅਤੇ ਗੱਡੀ ਆਪਣੀ ਅਸੀਂ ਪਾਰਕਿੰਗ ਦੇ ਵਿੱਚ ਲਾ ਲਈ ਹੈ, ਅਤੇ ਅੱਗੇ ਹੁਣ ਨਾ ਕੈਂਪਟੀ ਫੋਲ ਚੱਲੇ ਹਾਂ। ਅਤੇ ਇਹਦੇ ਕੈਂਪਟੀ ਫੋਲ ਬਾਰੇ ਵੀ ਤੁਹਾਨੂੰ ਨਾ ਸਾਰੀ ਜਾਣਕਾਰੀ ਦੇਵਾਂਗੇ ਕਿ ਕੀ ਹਿਸਾਬ ਹੈ ਕੀ ਨਹੀਂ ਹੈ। ਅਤੇ ਬਾਕੀ ਇੱਕ ਗੱਲ ਦੱਸਾਂ, ਮਈ ਦੇ ਮਹੀਨੇ ਦੇ ਵਿੱਚ ਇੱਥੇ ਨਾ ਬਹੁਤ ਜ਼ਿਆਦਾ ਠੰਡ ਆ, ਅਤੇ ਬਹੁਤ ਜ਼ਿਆਦਾ ਨਜ਼ਾਰੇ ਵੀ ਆ, ਬਟ ਰਸ਼ ਬਹੁਤ ਜ਼ਿਆਦਾ। ਹੁਣੇ ਮੈਂ ਤੁਹਾਨੂੰ ਦੱਸਦਾ ਰਸ਼ ਇੱਥੇ ਦੇਖ ਸਕਦੇ ਹੋ ਸਾਰੇ ਦਾ ਸਾਰਾ ਕਿ ਕੈਂਪਟੀ ਫੋਲ ਦੇ ਵਿੱਚ ਬਹੁਤ ਜ਼ਿਆਦਾ ਕਰਾਊਡ ਹੈ। ਇੱਦਾਂ ਲੱਗਦਾ ਕਿ ਦਿੱਲੀ NCR ਪੰਜਾਬ ਹਰਿਆਣਾ ਸਾਰਾ ਹੀ ਇੱਥੇ ਆਇਆ ਹੋਇਆ, ਆਹ ਦੇਖ ਸਕਦੇ ਹੋ। ਬਾਕੀ ਇੱਥੇ ਮਤਲਬ ਕਿ ਕੋਸਟਲੀ ਵੀ ਬਹੁਤ ਜ਼ਿਆਦਾ, ਪਾਰਕਿੰਗ ਦੇ ਹੀ 50,000 ਰੁਪਏ ਐਕਟੀਵਾ ਦੇ ਲੈ ਰਹੇ ਆ ਵਨ ਟਾਈਮ ਦੇ, ਜਿੱਦਾਂ ਤੁਸੀਂ ਇੱਕ ਵਾਰੀ ਐਕਟੀਵਾ ਲਗਾਈ ਹੈ ਤਾਂ 50,000 ਰੁਪਏ ਐਕਟੀਵਾ ਵਾਲੇ ਦੇ ਲੈ ਰਹੇ ਆ, ਕਿ ਕਾਫੀ ਕੋਸਟਲੀ ਹੋਇਆ ਪਿਆ ਇੱਥੇ। ਅਤੇ ਬਾਕੀ ਕੈਂਪਟੀ ਫੋਲ ਜਾ ਕੇ ਤੁਹਾਨੂੰ ਰਸ਼ ਤੁਸੀਂ ਨਾ ਪਹਿਲਾਂ ਦੇਖ ਲਓ ਸਾਰੇ ਦਾ ਸਾਰਾ ਕਿੰਨਾ ਇੱਥੇ ਰਸ਼ ਆ, ਆਹ ਸਾਰਾ ਕੈਂਪਟੀ ਫੋਲ ਦਾ ਹੀ ਰਸ਼ ਤੁਹਾਨੂੰ ਨਜ਼ਰ ਆਏਗਾ ਇੱਥੇ, ਆਹ ਦੇਖ ਸਕਦੇ ਹੋ ਤੁਸੀਂ ਸਾਰਾ। ਅਤੇ ਬਾਕੀ ਕੈਂਪਟੀ ਫੋਲ ਚੱਥਲੇ ਜਾ ਕੇ ਵੀ ਤੁਹਾਨੂੰ ਨਾ ਸਾਰਾ ਕੁਝ ਦਿਖਾਉਂਦੇ ਹਾਂ, ਬਾਕੀ ਖਾਣ ਪੀਣ ਵਾਲੀਆਂ ਚੀਜ਼ਾਂ ਦੀ ਕੋਈ ਗੱਲ, ਮੈਂ ਨਾ ਫਸਟ ਟਾਈਮ ਆਇਆ ਇੱਥੇ, ਅਤੇ ਬਟ ਠੰਡ ਇੱਥੇ ਬਹੁਤ ਜ਼ਿਆਦਾ ਹੈ, ਸਾਰੇ ਦਾ ਸਾਰਾ ਤੁਸੀਂ ਦੇਖ ਸਕਦੇ ਹੋ। ਸਾਨੂੰ ਨਾ ਭੁੱਖ ਲੱਗੀ ਹੋਈ ਸੀ ਅਤੇ ਅਸੀਂ ਇੱਥੇ ਐਂਟੀਗੋ ਟਿੱਕੀ ਲੈ ਰਹੇ ਹਾਂ, ਆਹ ਦੇਖ ਸਕਦੇ ਹੋ ਤੁਸੀਂ ਕਿ ਟਿੱਕੀ ਦਾ ਰੇਟ ਇੱਥੇ 50 ਰੁਪਏ ਆ, ਅਤੇ ਠੀਕ ਆ ਆਪਣੇ ਉੱਥੇ ਵੀ ਤਕਰੀਬਨ 50 ਰੁਪਏ ਆ ਸ਼ਹਿਰ ਦਾ, ਅਤੇ ਇੱਥੇ ਵੀ 50 ਰੁਪਏ ਮਿਲਦਾ। ਅਤੇ ਇਹ ਕਿੰਨਾ ਕੁ ਕੁਲਚੇ ਛੋਲੇ, ਅਤੇ ਕੁਲਚੇ ਛੋਲੇ ਦਾ ਵੀ ਟੇਸਟ ਕਰਕੇ ਦੇਖਾਂਗੇ, ਅਤੇ ਸੇਮ ਰੇਟ ਹੀ ਆ ਸਾਰਿਆਂ ਦਾ, ਤੁਸੀਂ ਭਾਵੇਂ ਇੱਥੇ ਟਿੱਕੀ ਲੈ ਲਓ ਜਾਂ ਕੁਲਚੇ ਛੋਲੇ ਲੈ ਲਓ ਜਾਂ ਬੇਲ ਪੂੜੀ ਬਣਾ ਲਓ, ਕਿ ਰੇਟ ਤੁਹਾਨੂੰ ਉੱਥੋਂ ਸੇਮ ਹੀ ਪੈਣਾ, ਆਹ ਸਾਰੀਆਂ ਰੇਟੀਆਂ ਤੁਸੀਂ ਦੇਖ ਸਕਦੇ ਹੋ। ਅਤੇ ਅੱਜ ਕੱਲ੍ਹ ਜਿੱਦਾਂ ਆਪਣੇ ਉੱਥੇ ਤਾਂ ਛੱਲੀ ਕਹਿੰਦੇ ਇੱਥੇ ਨੂੰ, ਐਂਡੀ ਹਿੰਦੀ ਮੈਂ ਕਿਆ ਕਹਿੰਦੇ ਸੀ, ਹਿੰਦੀ ਮੈਂ ਕਿਆ ਕਹਿੰਦੇ ਬੁੱਟਾ, ਹਾਂ ਹਿੰਦੀ 'ਚ ਇਹਨੂੰ ਬੁੱਟਾ ਕਹਿੰਦੇ ਆ, ਅਤੇ ਇੱਥੇ ਆਪਣੇ ਉੱਥੇ ਛੱਲੀ ਕਹਿੰਦੇ ਆ, ਬਸ ਇਹੀ ਫਰਕ ਆ। ਹਾਂ ਹਮ ਲੋਕ ਛੱਲੀ ਬੋਲਦੇ ਆ, ਬੁੱਟਾ ਹਾਂ ਐਂਟੀ ਕੋ ਵੀ ਮਾਲੂਮ ਹੈ। ਚਲੋ ਖਾ ਕੇ ਦੇਖਦੇ ਹਾਂ, ਐਂਟੀ ਨੇ ਇੱਥੇ ਐਂਟੀ ਲੱਗੀ ਪਲੇਟ, ਚਲੋ ਖਾ ਕੇ ਦੇਖਦੇ ਫਿਰ ਬਤਾਤੇ ਆਪਕੋ ਕੈਸੀ ਹੈ, ਟੇਸਟ ਕਰਕੇ ਦੇਖਦੇ ਕਿ ਕਿਵੇਂ ਦਾ ਟੇਸਟ ਟਿੱਕੀ ਖਾ ਕੇ। ਇਹਦੇ ਵਿੱਚ ਐਂਟੀ ਨੇ ਟਿੱਕੀ ਹੈ, ਪਿਆਜ਼ ਪਾਏ ਹੋਏ ਆ, ਅਤੇ ਵਿੱਚ ਛੋਲੇ ਵੀ ਪਾਏ ਹੋਏ ਆ, ਆਪਣੇ ਉੱਥੇ ਛੋਲੇ ਕਹਿੰਦੇ ਤਾਂ ਛੋਲਾ ਕਹਿੰਦੇ ਆ, ਕੋਈ ਜ਼ਿਆਦਾ ਫਰਕ ਨਹੀਂ ਆ। ਅਤੇ ਬਾਕੀ ਖਾ ਕੇ ਦੇਖਦੇ ਟਿੱਕੀ ਕਿੱਦਾਂ ਦੀ ਆ, 50 ਰੁਪਏ ਰੇਟ ਦਾ। ਦੋਸਤੋ ਹੋਣ ਵਾਲੀ ਸੀ ਕੁਲਚੇ ਛੋਲਿਆਂ ਦਾ ਟੇਸਟ ਕਰਨ ਦੀ ਕਿ ਕਿਵੇਂ ਦੇ ਕੁਲਚੇ ਛੋਲੇ, ਮੈਨੂੰ ਕੁਲਚੇ ਛੋਲਿਆਂ ਦਾ ਰੇਟ ਇਹਨਾਂ ਦਾ ਬਹੁਤ ਜ਼ਿਆਦਾ ਲੱਗਾ, ਜਿਹੜੇ ਕਿ 50 ਰੁਪਏ ਦੇ 2 ਕੁਲਚੇ ਅਤੇ ਕੁਛ ਛੋਲੇ ਸੀ। ਬਾਕੀ ਤੁਹਾਨੂੰ ਦੱਸ ਦਿੰਦਾ ਕਿ ਇਹਨਾਂ ਨੇ ਕੀ ਕੁਛ ਕੀਤਾ ਸੀ, ਛੋਲੇ ਕੁਲਚਿਆਂ ਦੇ ਵਿੱਚ ਇਹਨਾਂ ਨੇ ਪਨੀਰ ਪਾਇਆ ਹੋਇਆ ਸੀ ਉੱਤੇ ਕਾਫੀ, ਚਲੋ ਠੀਕ ਹੈ ਪਨੀਰ, ਅਤੇ ਛੋਲਿਆਂ ਦੇ ਉੱਤੇ ਵੀ ਪਨੀਰ ਪਾਇਆ ਸੀ, ਥੋੜ੍ਹਾ ਬਹੁਤਾ ਮੱਖਣ ਪਾਇਆ ਹੋਇਆ ਸੀ, ਅਤੇ ਜਿਹੜੇ ਕੁਲਚਿਆਂ ਮੱਖਣ ਦੇ ਨਾਲ ਇਹਨਾਂ ਨੇ ਡਿਪ ਕੀਤੇ ਹੋਏ ਸੀ। ਅਤੇ ਬਾਕੀ ਟੇਸਟ ਕਰਕੇ ਤੁਹਾਨੂੰ ਮੈਂ ਦੱਸਦਾ ਕਿੱਦਾਂ ਦਾ ਸੀ। ਜਦੋਂ ਮੈਂ ਟੇਸਟ ਕੀਤਾ ਇਹਨਾਂ ਦਾ, ਟੇਸਟ ਕੀਤਾ ਤਾਂ ਠੀਕ ਹੀ ਟੇਸਟ ਸੀ, ਇੰਨਾ ਕੋਈ ਬਹੁਤਾ ਖਾਸ ਵੀ ਨਹੀਂ ਸੀ, ਲੇਕਿਨ ਟੇਸਟ ਠੀਕ ਸੀ, ਖਾਣ ਵਾਲਾ ਸੀ, ਭੁੱਖ ਲੱਗੀ ਹੋਈ ਸੀਗਾ। ਦੋਸਤੋ ਪੇਟ ਪੂਜਾ ਕਰਨ ਤੋਂ ਬਾਅਦ ਨਾ ਅਸੀਂ ਕੈਂਪਟੀ ਫੋਲ ਨੂੰ ਚੱਲ ਪਏ ਸੀ, ਆਹ ਤੁਸੀਂ ਉੱਤੇ ਪੜ੍ਹ ਸਕਦੇ ਹੋ ਕੈਂਪਟੀ ਫੋਲ ਪੈਦਲ ਮਾਰਗ, ਇਹਦਾ ਮਤਲਬ ਇਹ ਹੁੰਦਾ ਹੈ ਕਿ ਇੱਥੋਂ ਤੁਸੀਂ ਕੈਂਪਟੀ ਫੋਲ ਨੂੰ ਪੈਦਲ ਰਸਤੇ ਰਾਹੀਂ ਜਾ ਸਕਦੇ ਹੋ।
ਇਹ ਤੁਸੀਂ ਦੇਖ ਸਕਦੇ ਹੋ ਕਿ ਤਕਰੀਬਨ 100 ਤੋਂ 150 ਪੌੜੀ ਥੱਲੇ ਉਤਰ ਕੇ ਤੁਸੀਂ ਕੈਂਪਟੀ ਫੋਲ ਨੂੰ ਪਹੁੰਚ ਸਕਦੇ ਹੋ। ਬਾਕੀ ਅੱਜ ਦਾ ਵਲੋਗ ਇੱਥੇ ਹੀ ਖਤਮ ਕਰ ਰਿਹਾ ਕਿਉਂਕਿ ਵਲੋਗ ਬਹੁਤ ਲੰਬਾ ਹੋ ਜਾਏਗਾ। ਮੇਰੀ ਲਾਸਟ ਵੀਡੀਓ ਨੂੰ ਇੰਨਾ ਪਿਆਰ ਅਤੇ ਸਤਿਕਾਰ ਦੇਣ ਲਈ ਸਾਰਿਆਂ ਦਾ ਧੰਨਵਾਦ। ਜਿਹੜੀ ਲਾਸਟ ਵੀਡੀਓ ਸੀ ਹੋਟਲ ਮਯੂਰ ਵਾਲੀ ਮਨਸੂਰੀ ਦੀ, ਬਹੁਤ ਹੀ ਜ਼ਿਆਦਾ ਤੁਸੀਂ ਪਿਆਰ ਉਹਨੂੰ ਦਿੱਤਾ, ਬਹੁਤ ਜ਼ਿਆਦਾ ਦਿਲੋਂ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਵੀਡੀਓ ਦੇਖੀ ਹੈ, ਜਿਨ੍ਹਾਂ ਨੇ ਪਿਆਰ ਕੀਤਾ, ਲਾਈਕ ਕੀਤਾ, ਸਬਸਕ੍ਰਾਈਬ ਕੀਤਾ, ਸਾਰਿਆਂ ਦਾ ਧੰਨਵਾਦ। ਬਾਕੀ ਜਿਨ੍ਹਾਂ ਨੇ ਨਹੀਂ ਦੇਖੀ ਉਹਨਾਂ ਨੂੰ ਵੀ ਮੈਂ ਕਹੂੰਗਾ ਪਲੀਜ਼ ਇੱਕ ਵਾਰੀ ਉਹ ਜ਼ਰੂਰ ਵੀਡੀਓ ਦੇਖਣ। ਬਾਕੀ ਦੋਸਤੋ, ਅਗਰ ਕਿਸੇ ਨੇ ਵੀ ਮਨਸੂਰੀ ਦੇ ਹੋਟਲ ਬਾਰੇ ਜਾਂ ਕਿਸੇ ਬਾਰੇ ਵੀ ਕੁਝ ਜਾਣਕਾਰੀ ਲੈਣੀ ਹੋਵੇ ਜਾਂ ਹੋਟਲ ਬੁਕਿੰਗ ਕਰਨਾ ਹੋਵੇ, ਮੇਰੇ ਕੋਲ ਫ੍ਰੀ ਆਫ ਕੋਸਟ ਜਾਣਕਾਰੀ ਲੈ ਸਕਦਾ, ਮੈਂ ਉਹਦਾ ਕੋਈ ਚਾਰਜਿਸ ਨਹੀਂ ਲਵਾਂਗਾ, ਪੂਰੀ ਪੂਰੀ ਹੈਲਪ ਕਰਾਂਗਾ ਤੁਹਾਡੀ। ਕਿ ਦੋਸਤੋ, ਜਲਦੀ ਹੀ ਕੈਂਪਟੀ ਫੋਲ ਦਾ ਨੈਕਸਟ ਪਾਰਟ ਵੀ ਆ ਜਾਏਗਾ, ਉਹਦੇ 'ਚ ਤੁਹਾਨੂੰ ਥੱਲੇ ਕੈਂਪਟੀ ਫੋਲ ਦਿਖਾਵਾਂਗੇ, ਸਾਰਾ ਦਾ ਸਾਰਾ ਦੱਸਾਂਗੇ। ਬਾਕੀ ਦੋਸਤੋ, ਵੀਡੀਓ ਚੰਗੀ ਲੱਗੇ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਚੈਨਲ ਨੂੰ ਵੀ ਅਤੇ ਵੀਡੀਓ ਨੂੰ ਵੀ। ਅਤੇ ਉਮੀਦ ਕਰਦਾ ਦੋਸਤੋ, ਅਸੀਂ ਹੀ ਤਰ੍ਹਾਂ ਵੀਡੀਓ ਨੂੰ ਪਿਆਰ ਦਿੰਦੇ ਰਹੋਗੇ ਜਿਵੇਂ ਲਾਸਟ ਵਾਲੀ ਵੀਡੀਓ ਨੂੰ ਦਿੱਤਾ ਹੈ। ਧੰਨਵਾਦ ਜੀ, ਸਾਰਿਆਂ ਨਾਲ ਮਿਲਦੇ ਹਾਂ।